हाँ जी दोस्तों, सारे वीरां नूं प्यार भरी सत श्री अकाल। उम्मीद आ ठीक ठाक होवोगे। दोस्तों मैं तुहाडा दोस्त तरसेम सिंह धूरी ते मेरे नाल कैमरामैन गुरसरन सिंह धूरी, असीं तुहाडा स्वागत कर देंगे। ठीक है जी, ते अज असीं खड़े हांगे मलेरकोटला बकरा ईद मंडी दे विच। 2022 दी इह बकरा ईद मंडी हैगी जो लगी हुई हैगी मलेरकोटला दे दाणा मंडी दे विच। इत्थे तुहानूं एक तो एक टॉप क्वालिटी दे बकरे, खस्सी बकरे, आंडू बकरे, बकरे बकरियां बच्चे, तुहानूं हर एक चीज़ इत्थे देखण नूं मिलेगी। जिहड़े वीर हाल तक इस मंडी दे विच नहीं पहुंचे बकरा ईद मंडी दे विच, एक बार जरूर आओ। दिन दो रह गए, लगभग 12-13 दा तक होना है। हाँ, ये लगभग 12 तरीक तक मंडी रहेगी। 10 दी ईद आ गई कल दी, ते उस तो बाद 2-3 दिन ये मंडी जिहड़ी रहेगी। ठीक है जी, ते अज असीं तुहानूं दिखावांगे बकरे। देख सकते हो, कैमरामैन कहूंगा थोड़ा उपर जाके, वह पिछले पासे बड़े बकरे खड़े ने, वो दिखा दे। ये लैके पहुंचा हुआ है अपना मुश्ताक भाई मलेरकोटले वाला। ठीक है जी, भाई जी सत श्री अकाल जी। सत श्री अकाल जी। ठीक ठाक मैं लगता हो गया अपनों ना 5-6 दिन उरे आउंदे नूं। हाँ जी हो गए, मैं तो 15 दिन हो गए वैसे उरे, मैं तो वी रहना ना। अच्छा अच्छा, 15 दिन हो गए उरे अपनों। किन्ने क जानवर लिया के बेचते? मैं भाई कटो जानी डेली 5-6 या 10 ही बिक जांदे कदे। अच्छा, 5-6 तां पक्के हो। वधिया लंघ रिहा काम? हाँ जी, हां वधिया। अज किन्ने बकरे लेके आए हो उरे? अज मैं लेके आया भाई 18 बकरे। 18 बकरे देख सकते हो वीरो, मुश्ताक भाई 18 बकरे लेके आया होयागा। मुश्ताक भाई का काफी बड़ा काम हैगा बकरियां का। बिना घरे पाल दो या फिर तुसी लेके बेच दोगे? 5-6 बकरे घरे पाल देना भाई, बाकी लेके बेच दो। किन्ने क साल हो गए काम करदे नूं? मैनूं बचपन दे शौक है। बचपन दा शौक हैगा? ठीक है जी। तू वैसे भी ना पक्का काम किन्ने क टाइम दा रख्या हैगा? मैं जदों पढ़दा सी। हां जी, मैं उस तो बाद मैं कुर्बानी जदों सी अपनी करने, मैं बकरा पालदा सी अपने घर वास्ते। उस तो पहला कौन करदा सी घरे? अद्धा घंटा हो गया बस लगे बकर बंद कर लो। हां, भी पूरा शौक पा रखा मुंडे नूं। पूरा बकरा दिखा दे एक बार। 8 दंद आई, किन्ना वेट हैगा? वेट होगा क्वांटल भाई। काले चिट्टे बकरे दा 65,000 रुपया। किन्ने रुपए लग रहे ने? ये तो 45 लगे भाई। 45 तीन बकरे मेरे, तीन बकरे 1,30,000 रुपया लगेगा। केड़े तीन बकरे ने? आई दो लिया के माड़ा जा। बकरा देख सकते भी क्वांटल दे गेड़ा गा ते का जेड ब्लैक है ना। बकरे दी क्वालिटी पूरी टॉप आ गई। बिना क्वांटल क्वांटल दे क्वांटल क्वांटल किन्ने रुपए लग गए ना? 1,30,000 रुपया तीन बकरे दा लग गया। 2 लाख मांग दे आपां। 2 लाख मांग दोगे? छड़ दोगे 2 लाख? मुश्ताक भाई दा मुंडा एक होर बकरा फड़ी आउंदा। मैं कैमरामैन कहूंगा मार के दिखा दे बकरा, तू जा भाई। देख सकते मुंडे दा नाम की है? साहिल। साहिल, पर साहिल ना गलबात कर देने, तू ता हुन साइड ते होया, तू बिना बुढ़ा होया। की हाल है साहिल? वधिया भाई। वधिया, बिना अकैडमी च पढ़दागा? 9वीं च पढ़दा। 9वीं च पढ़दा? किन्ने साल दा हो गया? 15 साल दा हो गया। किन्ना कसाऊ का गा बकरा दा? बस भाई बहुत शौक है भाई। अच्छा, किवें पालदा इन्हां नूं? बस केड़ा केड़ा काम कराउणा घर दे नाल? बस बकरे बकरे सांभ लईदे ने।
ਖਾਣ ਨੂੰ ਕੀ ਪਾਉਣਾ ਹੁੰਦਾ? ਛਿਲਕਾ ਪਾ ਦੇਣ, ਛੋਲਿਆਂ ਦਾ ਛਿਲਕਾ ਪਾ ਦੇਣੇ ਆ, ਸੰਨੀ ਪਾ ਦੇਣੇ ਆ, ਹਰਾ ਪਾ ਦੇਣੇ ਆ, ਟਾਹਣੀਆਂ ਪਾ ਦੇਣੇ ਆ। ਕੋਈ ਔਖਾ ਤਾਂ ਨਹੀਂ ਲੱਗਦਾ ਕੰਮ? ਜਮਾਂ ਵੀ ਨਹੀਂ। ਚੰਗਾ, ਇਹਦੇ ਬਾਰੇ ਦੱਸ ਫਿਰ ਕੀ ਹੈ ਇਹ? ਲੈ ਵੀ ਵਧੀਆ ਬੱਕਰਾ ਬਈ, ਇਹ ਚਾਰ ਦੰਦ ਬੱਕਰਾ। ਅੱਛਾ, ਕਿੰਨੀ ਹਾਈਟ ਕਿੰਨੀ ਹੈ ਇਹਦੀ? ਹਾਈਟ ਬਾਈ ਇਹਦੀ 40 ਇੰਚ, 40-42। ਠੀਕ ਆ, ਤੇ ਇਹਦਾ ਪਹਿਲਾਂ weight ਕਿੰਨਾ ਹੈਗਾ? weight ਬਾਈ ਇਹਦਾ 80 ਕਿਲੋ weight ਹੋਊਗਾ। 80 ਕਿਲੋ weight। ਠੀਕ ਆ, ਕਿੰਨੇ ਰੁਪਏ ਦਾ ਵੇਚਣਾ ਇਹਦਾ ਬਾਈ? 40,000 ਹੈ ਜੀ। 40,000 ਰੁਪਇਆ ਮੰਗਦਾ ਚੋਬਰ ਸਾਹਿਲ ਮਲੇਕੋਟਲਾ, ਮਲੇਕੋਟਲੇ ਤੋਂ ਬਾਈ ਇਹ, ਤੇ 40,000 ਰੁਪਏ ਮੰਗਦਾ। ਕਿੰਨੇ ਰੁਪਏ ਲੱਗ ਰਹੇ ਨੇ? 30 ਲੱਗਿਆ ਜੀ। 30 ਲੱਗ ਗਿਆ, ਲਓ ਜੀ ਨੇਰੀ ਲਿਆਤੀ ਦੇਖ ਲਾ ਬਾਈ ਨੇ ਬੋਲ ਕੇ ਘਰ ਦੇ ਸਾਈਡ ਤੇ ਆ ਲਿਆ ਸੇਰਾ ਕਰ ਉਹਨਾਂ ਮੁੰਡੇ ਬਹੁਤ ਔਖੇ ਜੀ ਮੁੰਡਾ, ਇਹਨੂੰ ਫੜ। ਇਹਦੇ ਬਾਰੇ ਪਤਾ ਕੁਛ? ਹਾਂਜੀ ਬਾਈ, ਦੱਸ ਇਹਦੇ ਬਾਰੇ। ਕੁਆਂਟਲ ਵੇਟ ਹੋਊਗਾ ਜੀ ਇਹਦਾ? ਕੁਆਂਟਲ ਵੇਟ। ਕਿੰਨੇ ਦੰਦ ਇਹ ਬਾਈ? ਪੂਰੇ ਦੰਦ। ਬਿਨਾਂ ਦੰਦਾਂ ਬਾਰੇ ਨੌਲੇਜ ਹੈਗੀ ਪੂਰੀ ਸਾਰੀ? ਹਾਂਜੀ ਬਾਈ। ਠੀਕ ਆ, ਕਿੰਨੇ ਰੁਪਏ ਮੰਗਦਾ ਇਹਦਾ ਬਾਈ? 60,000। ਇਹਦਾ 60,000 ਰੁਪਇਆ, ਲਓ ਬਾਈ ਨਿੱਕਾ ਜਿਹਾ ਬੱਚਾ ਇਹਦਾ 60,000 ਰੁਪਇਆ ਮੰਗਦਾ ਗਾ। ਕਿੰਨੇ ਤੱਕ ਛੱਡ ਦੇਗਾ ਇਹਨੂੰ? 45-45 ਤੱਕ ਛੱਡ ਦਾਂਗੇ ਆਪਾਂ। 60,000 ਰੁਪਏ ਮੰਗਦਾ ਗਾ, ਚਲੋ ਥੋੜ੍ਹਾ ਬਹੁਤ ਇੱਧਰ ਉੱਧਰ ਹੋ ਜੂਗਾ। ਤੋਰ ਕੇ ਦਿਖਾ ਇੱਕ ਵਾਰੀ, ਲੈ ਵੀ ਦਿਖਾ ਦੇ, ਦੇਖ ਸਕਦੇ ਹੋ ਵੀ ਮੁੰਡੇ ਦੇ ਕੱਦ ਜਿੱਡੇ ਆ ਹੀ ਬੱਕਰਾ ਗਾ। ਠੀਕ ਆ, ਚਲੋ ਜੀ ਲੈ ਹੋਰ ਲਿਆ ਕੱਢ ਕੇ ਇੱਕ ਅੱਧਾ ਬੱਕਰਾ ਛੱਡ ਦੇ। ਨੌਲੇਜ ਪੂਰੀ ਰੱਖਦਾ ਹੈ ਤੇਰਾ ਮੁੰਡਾ ਫਿਰ? ਹਾਂ ਜੀ ਹਾਂ, ਪੂਰੀ ਫੁੱਲ ਹੈ ਜੀ, ਦੰਦਾਂ ਦੀ ਸਭ ਕੁਝ ਪਤਾ ਨੂੰ ਵੀ ਕੀ ਪਾਉਣਾ ਕਿਹੜੇ ਟਾਈਮ ਕੀ ਨਹੀਂ ਪਾਉਣਾ ਸਭ ਕੁਝ ਪਤਾ। ਕਿੰਨਾ ਕੁ ਕੰਮ ਕਰਾਉਂਦਾ ਘਰੇ? ਸਾਰਾ ਕੰਮ ਇਹੀ ਕਰਦਾ ਮੈਂ, ਜਦੋਂ ਬਾਹਰੇ ਹੁੰਦਾ ਹੀ ਮੰਡੀ ਸਾਰਾ ਇਹੀ ਕਰਦਾ ਜੀ। ਅੱਛਾ, ਇਹ ਆਪ ਹੀ ਸਾਂਭਦਾ? ਹਾਂਜੀ ਹਾਂਜੀ। ਸਕੂਲੋਂ ਆ ਗਿਆ? ਸਕੂਲੋਂ ਆ ਗਿਆ ਜੀ। ਬਿਨਾਂ ਪੜਦਾ ਪੜਦਾ ਹੈ ਕਿ ਨਹੀਂ? ਪੜਦਾ ਹੈ ਜੀ। ਪੜਦਾ ਵੀ ਵਧੀਆ ਹੈਗਾ? ਪੜਦਾ ਵਧੀਆ ਹੈਗਾ। ਠੀਕ ਆ, ਲਓ ਜੀ ਦੇਖ ਸਕਦੇ ਹੋਗੇ ਕਿੱਥੇ ਦਿਲ ਸੱਪੇ ਹੋਇਆ। ਲਓ ਜੀ ਦਿਲ ਵਾਲਾ ਬੱਕਰਾ ਗਏ, ਦੱਸ ਇਹਦੇ ਵਾਸਤੇ ਉਹਦਾ ਬਾਈ? ਇਹਦਾ 90 ਕਿਲੋ weight ਹੋਊਗਾ ਜੀ। 90 ਕਿਲੋ weight ਆ, ਕਿੰਨੇ ਦੰਦ? 8 ਦੰਦ। 8 ਦੰਦ ਆ ਜੀ। ਲਓ ਜੀ ਦੇਖ ਸਕਦੇ ਹੋ 8 ਦੰਦ, 90 ਕਿਲੋ weight। ਕਿੰਨੇ ਰੁਪਏ ਮੰਗਦਾ? 55,000 ਆ ਜੀ। ਕਿੰਨਾ? 55,000 ਦੋਏ ਪਾਂਜੇ ਮੰਗੀ ਜਾਂਦਾ, 55,000 ਰੁਪਇਆ। ਛੱਡ ਦੇਗਾ 30-35 ਤੱਕ? ਮੁਸਤਾਕ ਬਾਈ ਨੇ, ਮੁਸਤਾਕ ਬਾਈ ਦਾ ਮੁੰਡਾ ਆਪਣੀ ਹੈਲਪ ਕਰ ਰਿਹਾ, ਦੇਖ ਸਕਦੇ ਹੋ ਬਾਈ 90 ਕਿਲੋ weight ਕਹਿ ਰਿਹਾ, ਕਹਿੰਦਾ 90 ਕਿਲੋ weight ਹੈਗਾ। ਹੋਊਗਾ ਵੀ ਇਹੋ ਜਿਹੀ ਗੱਲ ਨੀ, ਬੜੀ ਮਿਹਨਤ, ਬਿਨਾ ਬੜੀ ਮਿਹਨਤ ਨਾਲ ਤਿਆਰ ਕਰਨੇ ਪੈਂਦੇ ਨਾ ਬੱਕਰੇ। ਆਪਾਂ ਘਰੇ ਪਾਲੇ ਨੇ ਬੱਚੇ, 3 ਬੱਕਰੇ, ਉਹ ਚੌਥਾ ਇਹ, 5 ਮਾਹ ਫੜਾ ਜੀ, 5 ਬੱਕਰੇ ਘਰੇ ਆਪਾਂ ਪਾਲੇ ਨੇ ਆਪਾਂ। ਠੀਕ ਆ, ਚਲੋ ਦੇਖ ਸਕਦੇ। ਤੇ ਆ ਦੋ ਕੋਨੇ ਨੇ ਹਨਾ? ਹਾਂ ਇਹ ਲਏ ਨੇ ਆਪਣੇ, ਇਹ ਲਏ ਨੇ। ਕਿੰਨੇ ਰੁਪਏ ਦੇ ਇਹ ਲਏ ਨੇ ਬਾਈ? ਆਪਣੇ 48,000 ਦੇ। ਵੇਚਣੇ ਕਿੰਨੇ ਦੇ ਨੇ? 65,000 ਰੁਪਏ ਮੰਗਦੇ। ਅੱਛਾ, ਨਫਾ ਲੈ ਕੇ ਥੋੜਾ ਮੋਟਾ ਛੱਡ ਦੋਗੇ 5-4,000 ਰੁਪਏ। ਲਓ ਜੀ ਦੇਖ ਸਕਦੇ ਹੋ ਸਾਰੇ ਬੱਕਰੇ ਮੁਸਤਾਕ ਬਾਈ ਦੇ ਨੇ। ਧੰਨਵਾਦ ਕਰ ਦਿਆਂਗੇ ਬਾਈ ਨੇ ਆਪਾਂ ਨੂੰ ਇੰਨੇ ਬੱਕਰੇ ਦਿਖਾਏ ਨੇ। ਠੀਕ ਆ ਜੀ, ਉਹ ਸ਼ੇਰਾ ਬੱਕਰਾ ਇੱਥੇ ਖੜਾ ਲਾ, ਦੇਖ ਸਕਦੇ ਹੋਗੇ ਉਹਦੇ ਬਾਰੇ ਇਹਨਾਂ ਨੂੰ ਦੱਸਿਓ ਮਾੜਾ ਜਿਹਾ। 8 ਦੰਦ ਜੀ, 43 ਇੰਚ ਹੈਡ ਆ ਉਹਦੀ। ਉਹੀ ਜਿਹੜਾ ਪੂਰੇ ਖੜਾਇਆ ਸੀ? ਹਾਂਜੀ ਹਾਂ। ਠੀਕ ਹੈ, ਉਹਦੇ ਬਾਰੇ ਦੱਸ। 100 ਕੇ ਜੀ ਦੇ ਵੀ ਕਰੀਬ ਹੈਗਾ, ਦੇਖ ਸਕਦੇ ਹੋਗੇ ਪੂਰਾ ਹੋਊਗਾ ਜੀ, ਕਰੀਬ ਨੇ ਪੂਰਾ 100 ਕੇ। ਹਾਂ ਪੂਰਾ 100 ਕੇ ਜੀ ਹੋਊਗਾ। ਠੀਕ ਆ ਬਾਈ ਮੁਸਤਾਕ, ਧੰਨਵਾਦ। ਤੇ ਆਪਣਾ ਨੰਬਰ ਦੱਸ ਦਿਓ। ਨੰਬਰ ਮੇਰਾ ਹੈਗਾ 98-146 96-301। ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ। ਜੇ ਕਿਸੇ ਵੀ ਬਾਈ ਨੂੰ ਕੁਝ ਵੀ ਚਾਹੀਦਾ ਹੋਵੇ, ਬੱਕਰੇ ਬੱਕਰੀਆਂ ਬਿਨਾਂ ਆਪਣੇ ਕੋਲ ਮਿਲਦਾ ਕੀ ਗੇ ਤੋਂ ਬਿਨਾਂ ਤੁਸੀਂ ਆਪ ਹੀ ਦੱਸੋ। ਬੱਕਰੀਆਂ, ਪੱਠਾ, ਜੋ ਕੋ ਮਰਜ਼ੀ ਲੈ ਲਓ, ਖੱਸੀ ਬੱਕਰੇ, ਆਂਡਲ ਬੱਕਰੇ। ਅੱਛਾ, ਤੇ ਬੱਕਰੀਆਂ ਵੀ ਦੇਵਾਂਗੇ, ਪੱਠਾ ਵੀ ਮਿਲਣਗੇ ਜੀ, ਕਿੰਨਾ ਮਰਜ਼ੀ। ਹਾਂਜੀ ਹਾਂ, ਸਭ ਕੁਝ ਮਿਲਦਾ। ਠੀਕ ਆ ਬਾਈ, ਧੰਨਵਾਦ ਬਾਈ। ਠੀਕ ਆ, ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ। ਠੀਕ ਆ ਬਾਈ ਜੀ, ਇਹ ਸੀਗਾ ਮੁਸਤਾਕ ਬਾਈ, ਅਤੇ ਮੁਸਤਾਕ ਬਾਈ ਨਾਲ ਗੱਲਬਾਤ ਕਰਕੇ ਵਧੀਆ ਲੱਗਿਆ, ਜਿਨ੍ਹਾਂ ਨੇ ਆਪਾਂ ਨੂੰ ਵਧੀਆ ਵਧੀਆ ਬੱਕਰੇ ਦਿਖਾਏ। ਅਤੇ ਆਪਾਂ ਧੰਨਵਾਦ ਕਰਦੇ ਹਾਂ ਸਾਹਿਲ ਬਾਈ ਦਾ। ਠੀਕ ਹੈ ਜੀ, ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ। ਜੇ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰ ਦਿਓ। ਠੀਕ ਹੈ ਜੀ, ਧੰਨਵਾਦ।